ਅੱਜ 18 ਫਰਵਰੀ 2026 9 ਵਜੇ ਆਖਰੀ ਜਿਹੜੇ ਪੇਪਰ ਵਾ 9 ਤੋਂ ਲੈ ਕੇ 9:05 ਤੱਕ ਭਰੇ ਜਾਣੇ ਆ। ਕਲਿੱਕ ਡੇਟ ਅੱਜ ਆਖਰੀ ਆ ਡਾਇਰੈਕਟੋ ਫਲੂਸੀ 2026 ਦੀ। ਸੋ ਇਸ ਬਾਰੇ ਆਪਾਂ ਗੱਲ ਕਰਾਂਗੇ ਨਾਲ ਨਾਲ ਕਿ ਤੁਹਾਡੇ ਨੌਲੇਜ ਉੱਤੇ ਇਹਨੂੰ ਕਿੰਨਾ ਟਾਈਮ ਲੱਗੂਗਾ। ਜਿਨ੍ਹਾਂ ਦੇ ਜਨਵਰੀ ਵਿੱਚ ਕਲਿੱਕ ਹੋਏ ਆ ਆਉਣੇ ਸ਼ੁਰੂ ਹੋ ਗਏ, ਮੈਂ ਪਹਿਲਾਂ ਵੀ ਦੱਸ ਚੁੱਕੇ ਹਾਂ। ਜੇ ਨਹੀਂ ਆਏ ਤਾਂ ਕੀ ਕਾਰਨ ਹੋ ਸਕਦਾ, ਤੇ ਜਿਹੜੇ 9 ਨੂੰ ਤੇ ਆਹ 16 ਫਰਵਰੀ ਨੂੰ ਕਲਿੱਕ ਹੋਏ ਕਿੰਨਾ ਸਮਾਂ ਲੱਗੇਗਾ। ਸਾਰਾ ਆਪਾਂ ਡਿਟੇਲ ਦੇਣੀ ਹੈ ਨੌਲੇਜ ਉਸਦੇ ਬਾਰੇ, ਜੋ ਅੱਜ ਦੇ ਸਮੇਂ 'ਚ ਕਿੰਨੇ ਟਾਈਮ 'ਚ ਆ ਰਹੇ ਆ ਤੇ ਸਰਕਾਰ ਕੀ ਕਹਿ ਰਹੀ ਆ, ਤੇ ਨਾਲ ਵੀਜ਼ਾ ਕਿੰਨੇ ਟਾਈਮ 'ਚ ਲੱਗੂਗਾ। ਸੋ ਵੀਡੀਓ ਨੂੰ ਅੰਤ ਤੱਕ ਦੇਖਿਓ। ਗੱਲ ਕਰਦੇ ਹਾਂ ਪਹਿਲਾਂ ਅੱਜ ਦੇ ਬਾਰੇ। 18 ਫਰਵਰੀ 2026 ਅੱਜ ਡਾਇਰੈਕਟੋ ਫਲੂਸੀ ਡੋਮੈਸਟਿਕ ਪੇਪਰਾਂ ਦੀ ਕੇਅਰ ਗਿਵਰ ਦੀ ਆਖਰੀ ਡਾਇਰੈਕਟੋ ਫਲੂਸੀ ਦੀ ਕਲਿੱਕ ਡੇਟ ਆ। ਕਲਿੱਕ ਡੇਟ ਮਤਲਬ ਨਾ ਹੀ ਵੀਜ਼ਾ ਵਾ, ਨਾ ਹੀ ਕਿ ਤੁਹਾਡੇ ਪੇਪਰ ਨਿਕਲ ਆਏ। ਇਹਦਾ ਮਤਲਬ ਆ ਪੇਪਰ ਜਮ੍ਹਾਂ ਹੋਣਾ। ਸੋ ਪੇਪਰ ਜਮ੍ਹਾਂ ਹੋਣ ਤੋਂ ਬਾਅਦ ਇੱਕ ਰਿਸ਼ੂ ਵੀਤਾ ਭਾਵ ਰਸੀਦ ਮਿਲਦੀ ਹੈ 24 ਘੰਟੇ ਦੇ ਵਿੱਚ। ਉਹ ਤੁਸੀਂ ਆਪਣੇ ਏਜੰਟ ਨੂੰ ਜਾਂ ਜਿੱਤ ਤੋਂ ਵੀ ਪੇਪਰ ਲਵਾਏ ਉਹਨੂੰ ਕਹਿ ਕੇ ਲੈ ਸਕਦੇ ਆ। ਹੁਣ ਕਲਿੱਕ ਕਰਨ ਵਾਸਤੇ ਜਿੱਦਾਂ ਪ੍ਰੀ ਫਾਈਲਿੰਗ ਲਈ ਸਪੀਡ ਆਈਡੀ ਜਾਂ ਸਾਈ ਆਈਡੀ ਇਹ ਜ਼ਰੂਰੀ ਹੁੰਦੀ ਆ, ਜਿਹਦੇ ਤੇ ਅੰਪਲਾਇਰ ਆਪਣੀ ਡਿਟੇਲ ਚਾੜਦਾ ਵਾ, ਤੁਹਾਡੇ ਡਾਕੂਮੈਂਟੇਸ਼ਨ ਚਾੜਦਾ, ਫਲਾਨਾ ਫਲਾਨਾ ਬੰਦਾ ਮੈਂ ਮੰਗਾਉਣਾ ਵਾ ਕਿਹੜੇ ਕੰਮ ਵਾਸਤੇ। ਸੋ ਪੇਪਰ ਜਮ੍ਹਾਂ ਹੋਣ ਤੋਂ ਬਾਅਦ ਕੇਅਰ ਗੀਵਰ ਜਿਹੜੇ 80 ਸਾਲ ਦੇ ਬਜ਼ੁਰਗ ਆ ਉਹਨਾਂ ਦੀ ਦੇਖ ਰੇਖ, ਜਾਂ ਬੇਬੀ ਸਿਟਰ ਦੇ ਤੌਰ ਤੇ, ਜਾਂ ਤੁਸੀਂ ਹਾਊਸ ਕੀਪਿੰਗ ਭਾਵ ਕੋਈ ਅੰਗਹੀਣ ਵਾ ਜਾਂ ਕਿਸੇ ਦਾ ਅਚਨਚੇਤ ਐਕਸੀਡੈਂਟ ਹੋ ਗਿਆ, ਉਹ ਕੰਮ 'ਚ ਹੁਣ ਸਮਰੱਥ ਨਹੀਂ ਰਿਹਾ, ਤਾਂ ਉਹਦੀ ਦੇਖ ਰੇਖ ਲਈ ਵੀ ਹੋ ਸਕਦਾ ਵਾ। ਹੁਣ ਕਈ ਇਹ ਵੀ ਸਵਾਲ ਕਰਦੇ ਆ ਕਿ ਵੀ ਡੋਮੈਸਟਿਕ ਪੇਪਰ ਤਾਂ ਸਾਰਾ ਸਾਲ ਅਨਾਉਂਸ ਹੋ ਗਏ। ਸੋ ਆਪਾਂ ਉਹਦੇ ਬਾਰੇ ਵੀ ਪਹਿਲਾਂ ਦੱਸ ਚੁੱਕੇ ਹਾਂ ਕਿ ਉਹ ਜਿਹੜਾ ਕੋਟਾ 10,000 ਸਲੋਟ ਆ, ਆਪਣੇ ਬੰਦੇ ਮਿਸਗਾਈਡ ਕਰ ਰਹੇ ਕਿ ਇਹ ਸਾਰਾ ਖੁੱਲ ਗਿਆ ਵਾ, ਕੋਈ ਲਿਮਿਟ ਨਹੀਂ ਰਹੀ। ਹਾਂ, ਸਾਰਾ ਸਾਲ ਖੁੱਲੇ ਰਹਿਣਗੇ। 10,000 ਜਿਹੜੀ ਸਲੋਟ ਵਾ ਡੋਮੈਸਟਿਕ ਪੇਪਰ ਕੇਅਰ ਗੀਵਰ ਦੀ, ਬੇਬੀ ਸਿਟਰ ਦੀ, ਹਾਊਸ ਕੀਪਿੰਗ ਦੀ, ਪਰ ਕੋਈ ਕਲਿੱਕ ਡੇਟ ਪ੍ਰੀ ਫਾਈਲਿੰਗ ਨਹੀਂ ਹੋਊਗੀ ਉਹਦੇ ਵਾਸਤੇ। ਪਰ ਤੁਹਾਨੂੰ ਜੋਬ ਆਫਰ ਵੀ ਚਾਹੀਦਾ, ਜਿੱਦਾਂ ਤੁਸੀਂ ਹੁਣ ਜੋਬ ਆਫਰ ਲੈ ਇੱਦਾਂ ਫੇਰ ਵੀ ਲੋੜ ਪਏਗੀ, ਪਰ ਉਹਦੇ ਵਾਸਤੇ ਇੰਪਲਾਇਰ ਲੱਭੋ ਤੁਸੀਂ, ਤਾਂ ਉਹ ਗੱਲ ਬਣੇਗੀ। ਉਹ ਆਪਾਂ ਕਿਸੇ ਹੋਰ ਵੀਡੀਓ 'ਚ ਗੱਲ ਕਰਾਂਗੇ, ਲੰਬੀ ਹੋ ਜਾਣੀ। ਸੋ ਗੱਲ ਕਰਦੇ ਹਾਂ ਅੱਜ ਬਾਰੇ ਕਿ ਇਹ ਜਿਹੜੀਆਂ ਮੈਂ ਚੀਜ਼ਾਂ ਕਹੀਆਂ ਇਹ ਬਹੁਤ ਮਾਇਨੇ ਰੱਖਦੀਆਂ। ਕਲਿੱਕ ਡੇਟ ਤੋਂ ਬਾਅਦ ਰਸੀਦ ਨਿਕਲਣ ਦਾ ਮਤਲਬ ਤੁਹਾਡੇ ਪੇਪਰ ਜਮ੍ਹਾਂ ਹੋ ਗਏ, ਉਹਦਾ ਮਤਲਬ 60% ਜਿਹੜਾ ਕੰਮ ਤੁਹਾਡਾ ਹੋ ਗਿਆ। ਪਰ ਉਹਦਾ ਮਤਲਬ ਇਹ ਨਹੀਂ ਆ ਕਿ ਪੇਪਰ ਤੁਹਾਡੇ 100% ਨਿਕਲੂਗੇ। ਬਹੁਤਿਆਂ ਨੇ ਮੈਨੂੰ ਭੇਜੀਆਂ ਵੀ ਇੰਸਟਾਗ੍ਰਾਮ ਤੇ, ਸੋ ਆਪਾਂ ਉਹਨਾਂ ਨੂੰ ਵੈਰੀਫਾਈ ਕਰਕੇ ਦੱਸਿਆ ਭਾਈ ਇਹ ਜੈਨੂਅਨ ਆ ਜਾਂ ਫੇਕ ਆ। ਸੋ ਰਸੀਦ ਵੀ ਅੱਜ ਕੱਲ੍ਹ AI ਨਾਲ ਜਾਂ ਕਹਿ ਲਓ PDF ਜਿਹੜੇ ਕੰਪਿਊਟਰਾਈਜ਼ ਬਣਾ ਕੇ ਤੁਸੀਂ ਜੱਜ ਵੀ ਨਹੀਂ ਕਰ ਸਕਦੇ ਇਹ ਜੈਨੂਅਨ ਆ ਕਿ ਫੇਕ ਆ। ਜੇ ਕੋਈ ਏਜੰਟ ਤੁਹਾਨੂੰ ਕਹਿ ਰਿਹਾ ਕਿ ਮੈਂ ਪੇਪਰ ਤੁਹਾਡੇ ਭਰਨੇ ਆ ਜਾਂ ਹਲੇ ਬਈ ਪੇਪਰ ਭਰ ਹੋਣੇ ਆ, ਤਾਂ ਉਹ ਤੁਹਾਨੂੰ ਮੂਰਖ ਬਣਾ ਰਿਹਾ। 9 ਮਹੀਨਿਆਂ ਦੇ ਸਾਲ ਦੇ ਪੇਪਰ, ਅੱਜ ਸਾਲ ਵਾਲੇ ਪੇਪਰਾਂ ਦੀ ਕਲਿੱਕ ਡੇਟ ਆ ਤੇ ਜਮ੍ਹਾਂ ਅੱਜ ਆਖਰੀ ਡੇਟ ਵਾ ਜਿਹੜੀ ਉਹ ਚੱਲੇਗੀ। ਹੁਣ ਗੱਲ ਕਰਦੇ ਨੌਲੇਜ ਉਸਤੇ ਦੀ। 12 ਜਨਵਰੀ ਵਾਲਿਆਂ ਨੂੰ ਵੀ 5-6 ਜਾਣਿਆਂ ਦੇ ਮੈਸੇਜ ਆ ਗਏ ਸੀਗੇ, ਹਫ਼ਤੇ ਦੇ ਵਿੱਚ ਜਿਹੜੇ ਆ ਨੌਲੇਜ ਉਸਤੇ ਆ ਗਏ। ਪਰ ਉਹ ਸੀਗੇ ਅਪਰ ਨਾਰਥ ਸਾਈਡ, ਬਰੇਸ਼ੀਆ ਵਾਲੀ ਸਾਈਡ ਜਿਹੜੀ ਆ, ਵੀਨਸ ਵਾਲੀ ਸਾਈਡ। ਅੰਗਰੇਜ਼ੀ 'ਚ ਵੀਨਸ ਕਹਿ ਲੈਂਦੇ ਆ, ਇਟਾਲੀਅਨ ਵਨੇਸ਼ੀਆ ਕਹਿ ਲੈਂਦੇ ਆ। ਸੋ ਉਸ ਸਾਈਡ ਸੀ। ਉੱਧਰ ਜਿਹੜੇ ਨੌਲੇਜ ਉਸਤੇ ਜਿੰਨਾ ਛੋਟਾ ਸ਼ਹਿਰ ਵਾ ਉਨੇ ਨੌਲੇਜ ਉਸਤੇ ਨੂੰ ਘੱਟ ਟਾਈਮ ਲੱਗਦਾ ਆਉਣ ਨੂੰ, ਤੇ ਜਿੰਨੇ ਵੱਡੇ ਸ਼ਹਿਰ ਵਾ ਖਾਸ ਕਰਕੇ ਜਿੱਦਾਂ ਰੋਮਾ ਤੇ ਮਿਲਾਨ ਨੂੰ ਇਟਾਲੀਅਨ 'ਚ ਮਿਲਾਨੋ ਕਹਿੰਦੇ, ਉੱਦਾਂ ਮਿਲਾਨ। ਸੋ ਇੱਧਰ ਜਿਹੜਾ ਸਮਾਂ ਜ਼ਿਆਦਾ ਲੱਗਦਾ ਵਾ। ਸਰਕਾਰ ਨੇ ਜ਼ਰੂਰ ਕਹਿ ਤਾ ਨੋਲਾ ਉਸਤਾ। ਹੁਣ ਕਈਆਂ ਨੂੰ ਨੋਲਾ ਉਸਤਾ ਨਹੀਂ ਪਤਾ ਹੋਣਾ। ਨੋਲਾ ਉਸਤਾ ਭਾਵ ਜਦੋਂ ਪੇਪਰ ਤੁਹਾਡੇ ਸਾਰੇ ਸਹੀ ਹੁੰਦੇ ਆ, ਕੋਈ ਵੀ ਅੱਖਰ ਜਿਹੜਾ ਵਾ ਗਲਤ ਨਹੀਂ ਹੈ, ਸਾਰਾ ਡਾਕੂਮੈਂਟੇਸ਼ਨ ਮੈਚ ਕਰਦੇ, ਤੁਹਾਡਾ ਪਾਸਪੋਰਟ ਜੋ ਵੀ ਡਾਕੂਮੈਂਟੇਸ਼ਨ ਲੱਗੇ ਆ, ਤੁਹਾਡਾ ਵਰਕ ਕੰਟਰੈਕਟ ਐਵਰੀਥਿੰਗ ਓਕੇ ਆ, ਉਹ ਵੈਰੀਫਾਈ ਹੋਣ ਤੋਂ ਬਾਅਦ ਸਰਕਾਰ ਫੇ ਨੋਲਾ ਉਸਤਾ ਕੱਢਦੀ ਹੈ। ਅੰਬੈਸੀ ਜਿਹੜੀ ਆ ਇਟਾਲੀਅਨ, ਉਹ ਮਾਲਕ ਤੁਹਾਡਾ ਤੁਹਾਨੂੰ ਭੇਜਦਾ ਵਾ, ਜੋ ਜਾ ਕੇ ਵੀਜ਼ਾ ਪ੍ਰੋਸੈਸ ਗਾਂ ਉਹ ਉਸ ਪੇਪਰ ਨਾਲ ਹੋਣੀ ਹੈ। ਮੈਂ ਦੱਸ ਦਵਾਂ ਨੋਲਾ ਉਸਤਾ ਵੱਡੇ ਸ਼ਹਿਰਾਂ ਦੇ ਸਰਕਾਰ ਜ਼ਰੂਰ ਕਹਿ ਰਹੀ ਹੈ ਕਿ ਅਸੀਂ 30 ਦਿਨ ਵਾ 30 ਦਿਨ, ਇਹ ਕਹਿਣ ਦੀ ਗੱਲ ਵਾ। ਵੱਡੇ ਸ਼ਹਿਰਾਂ 'ਚ 2 ਤੋਂ 4 ਮਹੀਨੇ ਵੀ ਲੱਗ ਸਕਦੇ। ਸੋ ਅੱਜ ਦੇ ਜਿਹੜੇ ਨੌਲਾ ਉਸਤਾ ਆ ਰਹੇ ਆ ਉਹ 1 ਤੋਂ 2 ਮਹੀਨੇ ਦੇ ਲੱਗ ਰਿਹਾ ਵਕਤ। ਸੋ ਵੱਡੇ ਸ਼ਹਿਰ ਨੂੰ ਜ਼ਿਆਦਾ ਲੱਗੇਗਾ, 2 ਤੋਂ 4 ਮਹੀਨੇ ਵੀ ਲੱਗ ਸਕਦੇ। ਕਈ ਕਹਿ ਰਹੇ 12 ਜਨਵਰੀ ਵਾਲੇ ਸਾਡੇ ਆਏ ਨਹੀਂ। ਸੋ ਨਿਰਭਰ ਕਰਦਾ ਕਿੱਥੇ ਤੁਸੀਂ ਪੇਪਰ ਭਰੇ ਆ। ਨਪੋਲੀ ਸਾਈਡ ਥੋੜ੍ਹਾ ਸਮਾਂ ਜ਼ਿਆਦਾ ਹੋਰ ਲੱਗਦਾ। ਤੇ ਹੁਣ ਉਸ ਤੋਂ ਅੱਗੇ ਗੱਲ ਕਰੀਏ, ਜਦੋਂ ਤੁਹਾਡਾ ਨੌਲੇਜ ਉਸ 'ਤੇ ਆ ਜਾਣੇ ਆ, ਮੰਨ ਲਓ 18 ਤਰੀਕ ਤੇ 16 ਵਾਲੇ ਭਰੇ ਗਏ ਆ, ਇਹ ਮਾਰਚ ਜਾਂ ਅਪ੍ਰੈਲ ਦੇ ਮਿਡ ਤੱਕ ਨੌਲੇਜ ਉਸਤੇ ਆ ਜਾਣੇ ਚਾਹੀਦੇ ਆ। ਉਸ ਤੋਂ ਜ਼ਿਆਦਾ ਜੇ ਲੇਟ ਹੁੰਦਾ ਕੰਮ, ਭਾਵ ਤੁਹਾਡਾ ਕੰਮ ਖਰਾਬ ਆ, ਪੇਪਰ ਨਹੀਂ ਨਿਕਲਣੇ। ਸੋ ਅਪ੍ਰੈਲ ਤੱਕ ਸਾਰੇ ਨੌਲੇਜ ਉਸਤੇ ਆ ਜਾਣਗੇ।
ਚਾਹੇ ਤੁਸੀਂ ਜਨਵਰੀ 'ਚ ਭਰੇ ਆ ਜਾਂ ਫਰਵਰੀ 'ਚ ਪੇਪਰ ਜਮ੍ਹਾਂ ਹੋਏ ਆ। ਸੋ ਉਸ ਤੋਂ ਬਾਅਦ ਜਿਹੜਾ ਵੀਜ਼ਾ ਪ੍ਰੋਸੈਸਿੰਗ ਆ ਮਈ ਤੋਂ ਅਗਸਤ ਤੱਕ ਹੱਦ ਜਿਹੜੀ ਆ ਖਤਮ ਹੋ ਜਾਣੀ, ਕਿਉਂਕਿ ਹੁਣ ਜਿਹੜੇ ਵੀਜ਼ੇ ਆ ਰਹੇ ਆ ਮਹੀਨੇ ਤੋਂ ਲੈ ਕੇ ਡੇਢ ਮਹੀਨੇ ਦੇ ਵਿੱਚ ਆ ਰਹੇ ਆ। ਪਰ ਕੋਈ ਕਾਗਜ਼ ਜਿੱਦਾਂ ਕਮੀ ਪੇਸ਼ੀ ਹੋ ਜਾਏ ਜਾਂ ਤੁਹਾਡਾ ਇੱਕ ਅੰਪਲਾਇਰ ਨੇ ਮੇਲ ਕਰਨੀ ਹੁੰਦੀ ਹੈ ਉਹ ਡਿਲੇ ਹੋ ਜਾਏ, ਕਿਉਂਕਿ 10 ਦਿਨ ਦੇ ਵਿੱਚ ਜੇ ਅੰਪਲਾਇਰ ਮੇਲ ਨਹੀਂ ਕਰਦਾ, ਚਾਹੇ ਪਾਕਿਸਤਾਨ ਭਾਰਤ ਵਾਲਿਆਂ ਨੂੰ ਜਾਂ ਬੰਗਲਾਦੇਸ਼ ਵਾਲਿਆਂ ਨੂੰ, ਜਿੱਥੇ ਵੀ ਅੰਬੈਸੀ ਤੁਸੀਂ ਬਿਲੋਂਗ ਕਰਦੇ ਆ ਨਹੀਂ ਕਰਦਾ, ਇਟਾਲੀਅਨ ਅੰਬੈਸੀ ਨੂੰ ਮਾਲਕ ਇਟਲੀ ਤੋਂ, ਤਾਂ ਵੀ ਤੁਹਾਡਾ ਵੀਜ਼ਾ ਨਹੀਂ ਲੱਗਦਾ। ਸੋ 10 ਦਿਨ ਹੁੰਦੇ ਮਾਲਕ ਨੇ ਕਰਨਾ ਹੁੰਦਾ ਕਿ ਹਾਂ ਮੈਂ ਹੀ ਅਪਲਾਈ ਕੀਤੇ ਆ, ਓਕੇ ਆ ਰਿਪੋਰਟ। ਸੋ ਉਸ ਤੋਂ ਬਾਅਦ ਫਿਰ ਸਾਨੂੰ ਜਿਹੜਾ ਵੀਜ਼ਾ ਮਿਲਦਾ ਵਾ। ਜਿੱਦਾਂ ਨੌਲਾ ਉਸਤਾ ਆਉਣਾ, ਸਭ ਤੋਂ ਪਹਿਲਾਂ ਕੰਮ ਕਰਨਾ ਤੁਸੀਂ ਅਪਾਇੰਟਮੈਂਟ ਲੈਣੀ ਆ। ਪਹਿਲਾਂ ਆਪ ਕੋਸ਼ਿਸ਼ ਕਰਨੀ ਆ BFS ਦੀ ਸਾਈਡ ਤੇ ਜਾ ਕੇ, ਪਰ 1 ਤੋਂ 2% ਚਾਂਸ ਆ ਜੇ ਤੁਹਾਨੂੰ ਤਰੀਕ ਮਿਲ ਜੇ, ਪਰ ਨਹੀਂ, ਕਿਉਂਕਿ ਸਾਰੀਆਂ ਸਲੋਟਾਂ ਮੈਂ ਬਾਰ-ਬਾਰ ਕਹਿੰਦਾ ਜਿਹੜੇ ਮਗਰਮੱਛ ਵਾ ਏਜੰਟ ਵਾ ਬੈਠੇ ਹੋਏ ਉਹ ਚੁੱਕ ਲੈਂਦੇ ਤੇ ਬਾਅਦ 'ਚ ਉਹ ਵੇਚਦੇ ਪੈਸੇ ਇੰਨੀਆਂ। ਉਹ ਹੁਣ ਤੁਹਾਡੀ ਕਿਸਮਤ ਆ, ਤੁਹਾਨੂੰ 10,000 ਦੀ ਮਿਲ ਜੇ, 20 ਦੀ ਮਿਲ ਜੇ, 40 ਦੀ, ਲੱਖ ਦੀ, 2 ਲੱਖ ਦੀ, ਸੋ ਨਿਰਭਰ ਕਰਦਾ। ਸੋ ਤੁਸੀਂ ਅਪਾਇੰਟਮੈਂਟ ਲੈ ਕੇ ਉਸ ਤੋਂ ਬਾਅਦ, ਕਿਉਂਕਿ ਵੀਜ਼ਾ ਜਿਹੜਾ ਇਹ ਤੁਸੀਂ ਅਪਲਾਈ ਕਰਨਾ ਸਾਲ ਲਈ ਵੈਲਿਡ ਹੁੰਦਾ ਵਾ, ਪਰ ਜੇ ਤੁਸੀਂ ਫਾਈਲ ਨਹੀਂ ਲਾਉਂਦੇ, ਨੌਲਾ ਉਸਤਾ ਜਿਹੜਾ ਵੈਲਿਡ ਹੁੰਦਾ 6 ਮਹੀਨੇ ਵਾਸਤੇ। ਜੇ ਫਾਈਲ ਨਹੀਂ ਲਾਉਂਦੇ ਤਾਂ ਨੌਲਾ ਉਸਤਾ ਤੁਹਾਨੂੰ ਦੁਬਾਰਾ ਫਿਰ ਮੰਗਵਾਉਣਾ ਪੈਂਦਾ, ਉਹਦਾ ਪ੍ਰੋਸੀਜਰ ਜਿਹੜਾ ਵੱਧ ਜਾਂਦਾ। ਸੋ ਇਸ ਕਰਕੇ ਜੇ ਤੁਸੀਂ ਇਟਲੀ ਪੇਪਰ ਲਾ ਚੁੱਕੇ ਆ, ਤੁਹਾਨੂੰ ਪਤਾ ਤੁਹਾਡੀ ਰਸੀਦ ਆ ਗਈ ਹੈ, ਤਾਂ ਤੁਸੀਂ ਆਪਣੀ PCC ਜ਼ਰੂਰ ਕਰਾਓ ਤੇ ਪਟਿਆਲਾ ਹਾਊਸ ਤੋਂ ਉਹ ਮੋਹਰ ਲਵਾਉਣੀ ਨਾ ਭੁੱਲਿਓ। ਨਾਲ ਬਾਕੀ ਜਿਹੜੇ ਡਾਕੂਮੈਂਟੇਸ਼ਨ ਆ, ਤੁਹਾਡਾ ਵਰਕ ਕੰਟਰੈਕਟ ਤੇ ਨੌਲਾ ਉਸਤਾ ਲੱਗ ਕੇ ਤੁਹਾਡੀ ਜਿਹੜੀ ਫਾਈਲ ਵਾ ਉਹ ਹੋ ਜਾਏਗੀ। ਸੋ ਇਹਦੇ ਵਾਸਤੇ ਵੀ ਤੁਹਾਨੂੰ ਕੋਈ ਨਾ ਕੋਈ ਜਿਹੜਾ ਬੰਦਾ ਫੜਨਾ ਪੈਣਾ ਵਾ, ਜਿਹੜਾ ਇਟਾਲੀਅਨ ਜਿਹੜਾ ਫਾਰਮ ਆ ਭਰ ਦੇਵੇ। ਕਿ ਜੇ ਤੁਸੀਂ ਆਪ ਕਰ ਸਕਦੇ ਆ ਤਾਂ ਵੈਲ ਐਂਡ ਗੁੱਡ ਆ। BFS ਦੀ ਗਲੋਬਲ ਦੀ ਵੈਬਸਾਈਟ ਤੇ ਸਾਰੀ ਡਿਟੇਲ ਦੱਸੀ ਹੋਈ ਆ, ਕਿਹੜੇ ਡਾਕੂਮੈਂਟ ਚਾਹੀਦੇ ਆ, ਕਿੱਦਾਂ ਹਿਸਾਬ ਕਿਤਾਬ ਆ। ਸੋ ਉੱਥੇ ਜਾ ਕੇ ਤੁਸੀਂ ਦੇਖ ਸਕਦੇ ਆ। ਸੋ ਨੌਲੇ ਉਸਤੇ ਦਾ ਮੈਂ ਦੱਸਤਾ ਵੀਰਿਓ, 30 ਦਿਨ ਸਰਕਾਰ ਕਹਿ ਰਹੀ ਹੈ, ਪਰ ਜਿਹੜੇ ਮੈਨੂੰ ਆਏ ਆ, ਜਿੱਦਾਂ ਮੈਂ ਦੱਸੇ ਨੌਲੇ ਉਸਤੇ 15-15 ਦਿਨ 'ਚ ਵੀ ਆ ਗਏ 12 ਜਨਵਰੀ ਵਾਲੇ, ਪਰ ਕਈ 60 ਤੋਂ ਜਿਹੜਾ 70% ਬੰਦਿਆਂ ਦੇ ਹਲੇ ਪੈਂਡਿੰਗ ਆ। ਸੋ 2 ਤੋਂ 4 ਮਹੀਨੇ ਲੈ ਕੇ ਇਹ ਚੱਲੋ, ਤੇ ਮਈ ਵਿੱਚ ਤੁਹਾਡੇ ਵੀਜ਼ੇ ਅਪਲਾਈ ਹੋ ਜਾਣੇ ਚਾਹੀਦੇ ਆ, ਤਾਂ ਕਿ ਅਗਸਤ ਦੇ ਐਂਡ ਤੱਕ ਤੁਹਾਡਾ ਵੀਜ਼ਾ ਆ ਜਾਏ। ਸੋ ਹੁਣ ਜੇ ਤਾਂ ਤੁਸੀਂ 9 ਮਹੀਨੇ ਵਾਲੇ ਭਰੇ ਆ, ਫਿਰ ਉਹ 9 ਮਹੀਨੇ ਵਾਲਾ ਵੀਜ਼ਾ ਲੱਗੇਗਾ, ਤੇ ਜੇ ਸਾਲ ਵਾਲੇ ਭਰੇ ਆ ਤਾਂ ਸਾਲ ਵਾਲੇ। ਹੁਣ TRC ਦਾ ਜਿਹੜਾ ਸੌਖਾ ਕੰਮ ਆ ਉਹ ਹੈਗਾ ਸਾਲ ਵਾਲਿਆਂ ਵਾਸਤੇ, ਕਿਉਂਕਿ ਜਿਹੜੇ ਜਾਂਦੇ, ਚਾਹੇ ਤੁਸੀਂ 9 ਮਹੀਨੇ ਦੇ ਭਰੇ ਆ ਜਾਂ ਸਾਲ ਦੇ ਭਰੇ ਆ, ਜਾ ਕੇ ਮਾਲਕ ਤੋਂ ਪਹਿਲਾਂ ਸਿੱਧਾ ਜਿਹੜਾ ਪਹਿਲਾ ਕੰਮ ਕਰਾਉਣਾ ਵਾ 1-2 ਦਿਨ ਦੇ ਵਿੱਚ, ਕਿਉਂਕਿ 8 ਦਿਨ ਹੁੰਦੇ ਆ, ਐਂਟਰੀ ਕਰਵਾਉਣੀ ਹੈ ਪਰਮਿਸੋ ਵਾਸਤੇ ਅਪਲਾਈ ਕਰਾਉਣਾ। ਪਰਮਿਸੋ ਭਾਵ TRC ਵਾਸਤੇ। ਜੇ ਮਾਲਕ ਤੁਹਾਡੀ ਐਂਟਰੀ ਨਹੀਂ ਕਰਾਉਂਦਾ ਤਾਂ ਪਰਮਿਸੋ ਨਹੀਂ ਮਿਲਣੀ, ਤੇ ਕਈ ਵਾਰ ਮਾਲਕ ਐਂਟਰੀ ਕਰਾ ਦਿੰਦਾ, ਸਗੋਰਨੋ ਨਹੀਂ ਕਰਦਾ, ਪੱਕੀ ਨਹੀਂ ਭਰਦਾ। ਸਗੋਰਨੋ ਭਾਵ ਟੈਕਸ ਨਹੀਂ ਦਿੰਦਾ, ਜਿਹਦੇ ਕਰਕੇ ਤਾਂ ਵੀ ਤੁਹਾਡਾ ਜਿਹੜੇ ਪੇਪਰ ਖਰਾਬ ਹੋ ਜਾਂਦੇ। ਸੋ ਇਹ ਚੀਜ਼ਾਂ ਦਾ ਤੁਸੀਂ ਖਿਆਲ ਰੱਖੋ। ਆ ਕੇ ਐਂਟਰੀ ਕਰਾ ਕੇ ਪਰਮਿਸੋ ਜਿਹੜੀ ਡਾਕਖਾਨੇ ਤੋਂ ਪਰਫਾਤੂਰਾ ਤੋਂ ਕੱਟ ਮਿਲਣੀ ਆ, ਉਹ ਕਰਾ ਕੇ ਸਾਰੇ ਕੰਮ ਟੈਚ, ਤੇ ਆਪਣਾ ਜਲਦ ਤੋਂ ਜਲਦ ਜਿਹੜੇ ਆ TRC ਵਾਸਤੇ ਅਪਲਾਈ ਕਰ ਦਿਓ। ਕਿਉਂਕਿ ਇਹ ਨਾ ਸੋਚ ਲਓ ਕਿ ਵੀਜ਼ਾ ਲੱਗ ਗਿਆ ਕੰਮ ਨਿਬੜ ਗਿਆ, ਜਾ ਕੇ ਅਸਲੀ ਖੇਡ ਤਾਂ ਇਟਲੀ ਸ਼ੁਰੂ ਹੁੰਦਾ ਜਦੋਂ ਪਤਾ ਲੱਗਦਾ ਕਿ ਮੋਰੇ ਮਾਲਕ ਨੇ ਏਜੰਟ ਕੁਝ ਹੋਰ ਕਹਿ ਰਿਹਾ, ਕਿ ਮੋਰੇ ਜੇ ਕੰਮ ਨਹੀਂ ਮਿਲਿਆ, ਜਾਂ ਮਾਲਕ ਕਹੂਗਾ ਮੈਂ ਤਾਂ ਮੰਗਾਇਆ ਹੀ ਆ, ਕੰਮ ਨਹੀਂ ਦੇਣਾ। ਸੋ ਇਹ ਚੀਜ਼ਾਂ ਦਾ ਵੀ ਸਾਨੂੰ ਦਿੱਕਤ ਕਈਆਂ ਨੂੰ ਸਾਹਮਣਾ ਕਰਨਾ ਪੈਂਦਾ ਵਾ, ਤੇ ਪੈ ਵੀ ਰਿਹਾ ਵਾ। ਪਰ ਬੰਦੇ ਆਪਣੇ ਕੀ ਸੋਚਦੇ ਵੀ ਬਸ ਪਹੁੰਚ ਜਾਈਏ, ਜਾ ਕੇ ਦੇਖੀ ਜਾਓ। ਸੋ ਇਹ ਚੀਜ਼ਾਂ ਦਾ ਸੋਚ ਵਿਚਾਰ ਕੇ ਜਾਓ। ਸੋ ਵੀਜ਼ੇ ਨੂੰ ਵੀਰਿਓ, ਜਿਹੜਾ ਜੇ ਕੋਈ ਕਾਗਜ਼ ਦੀ ਕਮੀ ਪੇਸ਼ੀ ਆਈ ਤਾਂ 4 ਤੋਂ 8 ਮਹੀਨੇ ਵੀ ਲੱਗ ਸਕਦੇ, ਨਹੀਂ ਤਾਂ 1 ਤੋਂ 1.5 ਮਹੀਨੇ ਦੇ ਵਿੱਚ ਵੀਜ਼ਾ ਆ ਰਿਹਾ। ਸੋ ਇਹ ਸਾਰੀਆਂ ਚੀਜ਼ਾਂ ਵਾ ਜਿਹੜੀਆਂ ਮੈਂ ਡਿਟੇਲ ਦੱਸਣੀ ਸੀ। ਬਾਰ-ਬਾਰ ਵੀਰ ਭੈਣ ਭਰਾ ਪੁੱਛ ਰਹੇ ਸੀ ਇੱਕ ਵੀਡੀਓ ਬਣਾ ਦਿਓ ਕਿ ਨੌਲੇ ਉਸਤੇ ਦੇ ਵੀਜ਼ੇ ਆ ਰਹੇ, ਕਿੰਨਾ ਸਮਾਂ ਲੱਗ ਰਿਹਾ, ਤੇ ਨਾਲ ਆਪਾਂ ਹੁਣ ਅੱਜ ਜਿਹੜੀ ਆ ਫਲੂਸੀ ਦੀ ਆਖਰੀ ਜਿਹੜੀ ਤਰੀਕ ਸੀ ਉਹਦੇ ਬਾਰੇ ਗੱਲ ਕੀਤੀ ਆ। ਸੋ ਜਾਣਕਾਰੀ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਰੱਬ ਰੱਖਾ।